ਯਾਦੀ ਵੀਰਾ ਹਾਂ ਜੀ ਇਹ ਬਾਹਰ ਹੀ ਥਾਰਾਂ ਤਾਂ ਨਹੀਂ ਕਿਉਂ ਹਾਂ ਕਿਉਂ ਆ ਵੇਖ ਚੁੜੇਲੀ ਡਰਾਈਂਦੀ ਆ ਬੈਠੀ ਆ ਖੜੇ ਮਾਲ ਬੈਠੇ ਨਾ ਟਰੈਕਟਰ ਦੇ ਉੱਤੇ ਬੜੇ ਬੰਦੇ ਸੁਣ ਕੇ ਤਵੱਜੋ ਫਰਮਾਏ ਹਾਂਜੀ ਸਾਡੇ ਸੱਜਣ ਪਿਆਰੇ ਤੇ ਆ ਜਿਹੜੇ ਬਾਹਰ ਚੱਲੋ ਜਿਵੇਂ ਕਿਰਾ ਲਈਆਂ ਸਾਈਕਲਾਂ ਖਲੀ ਆਉਂਦੀਆਂ ਸਾਉਣ ਦੇ ਅੱਗੋਂ ਬਾਹਰ ਜਾਓ ਪਿਛਲੇ ਆਪ ਇੱਥੇ ਪੋਤਰ ਬਾਹਰ ਚੱਲ ਰੰਬੀ ਦੇ ਮੂੰਹ ਵਾਲੇ ਇੱਥੇ ਛੋਰਾ ਛੋਰਾ ਨੂੰ ਵੱਡਿਆ ਵੱਡਿਆਂ ਨੂੰ ਨਾ ਛੋਰਾਂ ਛੋਰਾਂ ਨੂੰ ਦਾਨ ਮੈਂ ਕਰਦਾ ਗੱਤੀ ਆ ਜਿਹੜੇ ਛੂਆ ਰਾਖੇ ਨਹੀਂ ਲੱਗਦੇ ਪਏ ਇਹਦੇ ਘਰੇ ਲਾਈਟ ਥੋੜ ਜੇ ਇਹ ਨਹੀਂ ਪੇ ਬੰਦ ਇੱਥੇ ਠਹਿਰ ਜਾਵਾਂ ਠਹਿਰ ਜਾਵਾਂ ਬਾਹਰ ਚੱਲ ਪਿਛਲੇ ਕਾਲੇ ਆ ਹੈ ਕਾਲਿਆ ਤੂੰ ਦੋ ਦੇ ਹੋਰ ਨਾ ਜੰਮਿਆ ਤੂੰ ਵਿੱਚ ਲੁੱਕ ਬਣ ਜਾਵਣ ਹੁਣ ਕਹਿੰਦਾ ਸੁਣਨ ਲੱਗਦੇ ਪਏ ਮਾਨ ਨਾਲ ਝੱਸ ਬਣ ਗਈ ਇਹ ਤਾਂ ਇਹ ਤਰੀਫ ਹੈ ਪੈਂਤਨ ਪਾਕ ਮੁਸਲਮਾਨਾਂ ਵਾਸਤੇ ਕਿ ਸਾਡੀ ਰੋਜ਼ੀ ਹਲਾਲ ਹੋ ਜਾਂਦੀ ਸੁਣਨ ਵਾਲੇ ਨੂੰ ਸਵਾਬ ਹੋ ਜਾਂਦਾ ਹੁਣ ਜ਼ਰਾ ਵੇਖਣਾ ਕਿ ਇਮਾਨ ਦੀ ਕਰਿਆ ਜਿਹੜੀ ਮੈਂ ਤੁਹਾਡੇ ਕੋਲ ਗੱਲ ਪੁੱਛਿਆ ਸਹੀ ਮੈਨੂੰ ਦੱਸਿਆ ਦੱਸੇ ਸਰ ਕਿਉਂ ਨਾ ਦੱਸੇ ਸਰ ਜਿਵੇਂ ਮੇਰੇ ਵੱਲ ਜ਼ੋਰ ਖਤੇ ਹੁੰਦੇ ਹੋ ਕਦੀ ਮਸਜਿਦ ਚ ਗਏ ਹੋ ਮੁਸਲਮਾਨ ਦਾ ਫਰਜ਼ ਜਾਂਦੇ ਨੇ ਕਿਉਂਕਿ ਨਮਾਜ਼ ਬੜੀ ਜ਼ਰੂਰੀ ਹੈ ਬਿਲਕੁਲ ਇਸੇ ਚੀਜ਼ ਤਾਂ ਸਾਨੂੰ ਅੱਗੇ ਬਚਾਉਣਾ ਤੇ ਇੱਥੇ ਵੀ ਨਮਾਜ਼ ਇੱਕ ਜੰਨਤ ਦੀ ਚਾਬੀ ਬਿਲਕੁਲ ਕਿਉਂਕਿ ਮੈਂ ਤਬਲੀਗ ਹੀ ਕਰਦਾ ਨਾ ਸੁਭਾਨ ਅੱਲਾਹ ਕਿ ਦਮੀ ਵਿੱਚ ਦੋ ਬੰਦੇ ਨਮਾਜ਼ ਪੜ੍ਹਨ ਉੱਠ ਗਏ ਨਾ ਮੇਰੀ ਬਖਸ਼ਿਸ਼ ਹੀ ਹੋ ਜਾਵੇ ਬਿਲਕੁਲ ਲਾਜ਼ਮੀ ਉਹ ਇੱਕ ਬਰਖੋਲ ਜੱਟਾ ਹੈ ਪੂਜੂ ਜੱਟਾ ਟੀਟ ਅੱਛਾ ਨਮਾਜ਼ ਦੇ ਨੇੜੇ ਨਾ ਆ ਜਾਂਦਾ ਠੀਕ ਹੈ ਭਾਈ ਤੇ ਟਾਪ ਜਾਵੇ ਮਸਜਿਦ ਕੋਲ ਭਾਈ ਕੇ ਟਾਪ ਜਾਵੇ ਇੱਕ ਦੀਵਾਰ ਮੌਲਵੀ ਸਾਹਿਬ ਦੇ ਲੈ ਸੋਚਿਆ ਵੀ ਹਰ ਬੰਦਾ ਇਸ ਮਸਜਿਦ ਦੇ ਚੰਦਾ ਕਦੀ ਕੋਈ ਦੂਜੀ ਦੀਵਾਰ ਕਦੀ ਕੋਈ ਤਰੀ ਦੀਵਾਰ ਪਤਾ ਨਹੀਂ ਇਸ ਭਾਈ ਨੂੰ ਕੀ ਰੋਲ ਹੈ ਭਾਈ ਮਸਜਿਦ ਕੋਲੋਂ ਭਾਈ ਤੇ ਟੱਪਦਾ ਅੱਛਾ ਇੱਕ ਦੀਵਾਰ ਮੋੜ ਤੇ ਖੋ ਕੇ ਟੱਪਿਆ ਜਾਵੇ ਮੌਲਵੀ ਸਾਹਿਬ ਬੜੀ ਮੁਹੱਬਤ ਪਿਆਰ ਨਾਲ ਸੱਦਿਆ ਯਾਰ ਦੋ ਮਿੰਟ ਗੱਲ ਤਾਂ ਸੁਣੇ ਜੱਟ ਪਿਆ ਕੇ ਹੁਕਮ ਕਰੋ ਮਲਵਾਣਾ ਸਾਹਿਬ ਹਾਂ ਕੀ ਆਖੋ ਸੋ ਓਏ ਆਖਿਓ ਸਕੀ ਮਲਵਾਣਾ ਸਾਹਿਬ ਹੁਕਮ ਕਰੋ ਮੌਲਵੀ ਸਾਹਿਬ ਆਖਿਆ ਮੀਆਂ ਅੱਲਾ ਦੇ ਬੰਦਿਆ ਤੈਨੂੰ ਅੱਲਾ ਤਾਲਾ ਕਿਤਨਾ ਰਿਸਕ ਦਿੱਤਾ ਹੋਇਆ ਦੁੱਧ ਪੋਤਰ ਦੀ ਕਮੀ ਕਾਈ ਨਹੀਂ ਤੈਨੂੰ ਬਿਲਕੁਲ ਕਦੀ ਰੱਬ ਨੂੰ ਯਾਦ ਕੀਤਾ ਹੀ ਰੱਬ ਨੂੰ ਸਜਦਾ ਹੀ ਕੀਤਾ ਹੀ ਅੱਛਾ ਜਹਟ ਮੌਲਵੀ ਨੂੰ ਬੈਠ ਕੇ ਮੇਰੇ ਨਾਲ ਮੁੱਖ ਸਿਰ ਗੱਲ ਕਰ ਮੈਨੂੰ ਆਂਦਾ ਕੀ ਹੈ ਅੱਛਾ ਉਸ ਆਖਿਆ ਮੈਂ ਇਹੋ ਆਂਦਾ ਬਈ ਨਮਾਜ਼ ਪੜੀ ਕਰ ਤੇ ਪੰਜੇ ਵਕਤ ਨਮਾਜ਼ ਪੜੀ ਕਰ ਹੋ ਸਕਦਾ ਅੱਲਾ ਤਾਲਾ ਤੇਰੇ ਗੁਨਾਹ ਮਾਫ ਫਰਮਾ ਦੇ ਸੁਭਾਨ ਅੱਲਾ ਜਹਟ ਮੌਲਵੀ ਨੂੰ ਬੈਠ ਕੇ ਜੇ ਮੈਂ ਨਾ ਪੜਾਂ ਤਾਂ ਤੂੰ ਕੀ ਗੱਲ ਲਈ ਸੀ ਹਾਂ ਨਮਾਜ਼ ਤੂੰ ਚਪੜ ਤੇ 20,000 ਮਹੀਨੇ ਦਾ ਮੈਥੂ ਲੈ ਲਾ 20,000 ਮਹੀਨੇ ਦਾ ਮੈਂ ਹੁਣੇ ਪੜਨਾ ਲਓ ਜੀ ਪੜ੍ਹਨੀ ਸ਼ੁਰੂ ਕਰ ਦਿੱਤੀ ਉਸ ਅੱਛਾ ਗੱਲਾਂ ਤਵੱਜੋ ਨਾਲ ਸੁਣਦੇ ਵਾ ਜਿਹੜੇ ਮਕਸਦ ਵਾਸਤੇ ਤੁਸੀਂ ਆਏ ਹੋ ਉਹ ਮਕਸਦ ਹੀ ਤੁਹਾਡਾ ਪੂਰਾ ਨੋਵੇ ਤੁਹਾਡਾ ਇੱਥੇ ਆਉਣ ਦਾ ਮਕਸਦ ਹੀ ਕੋਈ ਨਾ ਕੋਈ ਨਾ ਕਿਉਂਕਿ ਤੁਸੀਂ ਆਏ ਹੋ ਸਿਰਫ ਹੱਸਣ ਵਾਸਤੇ ਤੇ ਅੱਜ ਹਸਾ ਹਸਾ ਕੇ ਤੁਹਾਡੀਆਂ ਨਸਾਂ ਚੋਂ ਪਰਾਲੀ ਕੱਢ ਦੇ ਇਜਾਜ਼ਤ ਵੀਰਾ ਹਾਂ ਜੀ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ ਉਸ ਅੱਛਾ ਜਦੋਂ ਪੜ੍ਹਦਿਆਂ 15 ਦੇ ਹੋ ਗਏ 15 ਦਿਨਾਂ ਤੋਂ ਬਾਅਦ ਜੱਟ ਮੌਲਵੀ ਦੇ ਘਰ ਆਇਆ ਉਹਦੇ ਦਰਵਾਜ਼ੇ ਤੇ ਜੱਟ ਕੁੰਡਾ ਖੜਕਾਇਆ ਹਾਂਜੀ ਕਿਵੇਂ ਖੜਕਾਇਓ ਅੰਦਰੋਂ ਮੌਲਵੀ ਸਾਹਿਬ ਬਾਹਰ ਨਿਕਲਿਆ ਉਸ ਆਖਿਆ ਸੁਣਾ ਬਈ ਕਿਵੇਂ ਆਇਆ ਅੱਛਾ ਜੱਟ ਪਿਆ ਕੇ ਬਲਵਾਨਾ ਜੀ ਗੱਲ ਲਈ ਜਾਂ ਮੇਰੀ ਤਨਖਾਹ ਵਧਾਓ ਅੱਛਾ ਤੇ ਜਾਂ ਅਸ਼ਾ ਵਾਲੀ ਨਮਾਜ਼ ਵਿੱਚੋਂ ਕੱਢੋ ਹਾਂ ਹਾਂ ਕੀ ਆਖੋ ਸੋ ਜਾਂ ਮੇਰੀ ਤਨਖਾਹ ਵਧਾ ਜਾਂ ਅਸ਼ਾ ਵਾਲੀ ਨਮਾਜ਼ ਵਿੱਚੋਂ ਕੱਟ ਅੱਛਾ ਮੌਲਵੀ ਸਾਹਿਬ ਆਖਿਆ ਸਾਲਮ ਹੇਕ ਨਿਮਾਜ਼ ਦਾ ਰਗੜਾ ਕੱਢੀ ਗਲਾ ਇੰਨਾ ਪੰਜਾਂ ਨਿਮਾਜ਼ਾਂ ਚੋਂ ਹੇਕ ਰਕਾਤ ਹੀ ਅੱਧੇ ਅੱਧੇ ਹੋ ਗਈ ਤੂੰ ਤਾਂ 20,000 ਆ ਨਾ ਮੈਂ ਤੈਨੂੰ 20 ਰੁਪਈਏ ਹੀ ਗਈ ਨੀ ਦੇਵਣ ਅੱਛਾ ਜੱਟ ਦੇ ਲੈ ਸੋਚਿਆ ਪਿੱਛੋਂ ਖਲੇ ਤਾਂ 15 ਦੇ ਰਾਤੀ ਵੀ ਰਗੜ ਛੱਡੇ ਪਿਛਲੇ 15 ਦੇ ਔਖੇ ਸੌਖੇ ਪੜ੍ਹੀ ਉਸ ਠੀਕ ਹੈ ਜਦੋਂ ਮਹੀਨਾ ਮੁੱਕ ਗਿਆ ਤੇ ਆਖੇ ਪਿਆ ਸ਼ੁਕਰ ਹੀ ਮੇਰੇ ਮੌਲਾ
ਮਹੀਨਾ ਕੀ ਹੈ ਮੁੱਖ ਹੁਣ 20,000 ਮੇਰੇ ਕੋਲ ਜਮ ਦੋ ਹੈ ਦਿਨ ਦੋ ਆ ਮੋੜ ਮੌਰਬੀ ਦੇ ਦਰਵਾਜ਼ੇ ਤੇ ਬੜਾ ਖੁਸ਼ ਹੋ ਕੇ ਗਿਆ ਤਰਾ ਚਾਰ ਵਾਰੀ ਲਗਾਤਾਰ ਮੌਲਵੀ ਸਾਹਿਬ ਨੂੰ ਪਤਾ ਲੱਗ ਗਿਆ ਬਈ ਮਾਰ ਥਾਂ ਗਿਓ 20,000 ਵਾਲਾ ਬੇਲੀ ਸਿਰ ਤੇ ਚੜਾ ਆਇਆ ਅੱਛਾ ਯਾ ਮੌਲਵੀ ਸਾਹਿਬ ਦਰਵਾਜ਼ਾ ਖੋਲਿਆ ਜੱਟ ਨੂੰ ਪੁੱਛਿਓ ਮੌਲਵੀ ਕਿਵੇਂ ਆਇਆ ਜੱਟਾ ਕਿ ਹਾਂ ਹੈ ਮੌਲਵੀ ਆਖਿਆ ਕਿਵੇਂ ਆਇਆ ਹੈ ਜੱਟ ਪਟੀ ਗਿਆ ਅੱਛਾ ਮੈਨੂੰ ਪਿਆ ਨਾ ਕਿਵੇਂ ਆਇਆ ਉਹ ਤੈਨੂੰ ਕੋਈ ਪਤਾ ਨਹੀਂ ਮੈਂ ਕਿਵੇਂ ਆਇਆ ਹਾਂ ਮੈਂ ਪੂਰਾ ਮਹੀਨਾ ਪੜੀ ਖਲਾ ਤੇ ਤੂੰ ਆਨਾ ਕਿਵੇਂ ਆਇਆ ਅੱਛਾ ਇੱਥੇ ਕਾਢ 20,000 ਰੁਪਈਆ ਮੌਲਵੀ ਸਾਹਿਬ ਆਖਿਆ ਤੋਜ ਨਮਾਜ਼ ਪੜੀ ਹੈ ਕੋਈ ਮੈਂ ਇੱਥੇ ਇਸ਼ਾਨ ਕੀਤਾ ਹੀ ਪੜੀ ਹੀ ਤੇ ਰਸਤਾ ਆਪ ਦਾ ਸਿੱਧਾ ਕੀਤਾ ਹੀ ਗੁਨਾ ਆਪਣੇ ਬਸ਼ਕਾਰੀ ਤੇ ਮੈਂ ਤੈਨੂੰ ਕਿਹਾ 20,000 ਦੇਵਾਂ ਅੱਛਾ ਜੱਟ ਆਖਿਆ ਮੈਨੂੰ ਵੀ ਪਤਾ ਆਈ ਤੋ ਮੇਰੇ ਨਾਲ ਦੋ ਲੰਬਰੀ ਕਰਨੀ ਹੈ ਹਾਂ ਮੈਂ ਤਾਂ ਬਗੈਰ ਵੂਜ਼ੂ ਤੋਂ ਪੜਦਾ ਵਾ ਤੇ ਦਾੜੀ ਆਵੇ ਬੜੀ ਮਿਹਰਬਾਨੀ ਸਮਝਦਾਰੀ ਦਾ ਬੜੀ ਮਿਹਰਬਾਨੀ ਭਾਈ ਬੜੀ ਮਿਹਰਬਾਨੀ ਅੱਜ ਵੀ ਜੋ 5 ਰੁਪਏ ਸਿਰ ਦੇ ਨਾਮ ਤੇ ਥੋੜੀ ਫਰਮੈਸ